पड़ेगा पंजाब तां बदेगा पंजाब, पंजाब पंजाबी एक जिंदाबाद। पंजाब सिंह दे इस चैनल ते तुहाडा सब दा एक बार फिर तो जी आया नूं। ते सब तो पहला बहुत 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 मेहरबानी धन्नवाद साढ़े इस यूट्यूब दे जिहड़े परिवार दे विच 1000 मैंबर पूरा होण ते अज सब दा धन्नवाद। जिन्ने भी दोस्त मित्र सज्जन विद्यार्थी अध्यापक सारे साढ़े इस परिवार विच जुड़े ने, सब दा दिल दीआं गहराइयां तो बहुत बहुत धन्नवाद। अज असीं वीडियो दे विच जिहड़ी जानकारी लैके आए हाँ उस वीडियो विचली जानकारी नूं सांझी करन तो पहलां बस कुछ कु शब्दां नाल तुहाडे धन्नवाद भी करना है। ते नाल दी नाल ये दसना जरूरी है कि जदों ये चैनल बनाया सीगा पहली वीडियो के उपर पाई सी तां बिल्कुल भी नहीं सी सोचिया कि असीं इस तरीके नाल तुहाडे नाल सांझ बनावांगे। तो ना बहुता पता सी कि यूट्यूब ते इस दा ढंग तरीका की आ। कोशिश कीती सी कुछ विद्यार्थियों लई उन्हां दी समस्या नूं हल करना, तो वह करांगे वह वादा निभावांगे जरूर। फरवरी मार्च अप्रैल तक असीं उह वादे नूं भी पूरा करना विद्यार्थियों दे। तो फिर जिवें जिवें असीं वीडियो पाई तो कुछ सज्जना मित्रां ने सलाह दित्ती कि इहदे नाल नाल जिहड़े उन्हां विद्यार्थी नूं पढ़ाउण वाले अध्यापक ने उन्हां दी भी मदद की जाए जिन्नी कु हो सकदा, जिन्नी कु परमात्मा ने मत बख्शी आ उस मत नूं वरतदे होए कोशिश की जाए। असीं उही कोशिश कर रहे हैं क्योंकि यूट्यूब ते जदों पंजाबी दे विच कुछ सर्च करते तां लभदा नहीं सी, सब तो बड़ी समस्या यही सी खास करके पंजाबी विषय नाल संबंधित। तो असीं कोशिश कर रहे हैं, शुरुआत की है, उम्मीद साथ दवोंगे तो अगे देंदे रहोंगे साथ, क्योंकि मैनू नहीं सी पता कि 1000 जिहड़ा सबसक्राइब दा जिहड़ा मकसद है कि यूट्यूब दे उपर जिहड़ी ऑफिशियली उन्हां दी डिमांड है यूट्यूब दी उहदी एक शर्त पूरी कर चुका साडा चैनल। तो बाकी अगे मेहनत जारी है, सबब बनता रहेगा जिमें जिमें असीं वीडियो लैके आउंदे रहांगे। यूट्यूब दी जिहड़ी भी डिमांड उहदे मुताबक कोशिश करांगे हुण, क्योंकि पहलां नहीं सी पता इह चीज़ दा। इहदे बहाने नाल ना तुहाडी जिन्नी कु तैयारी भी करवावांगे ते साडा भी इह असीं भी इस पढ़ाई दे नाल जुड़े रहांगे। बड़ी खुशी हुंदी असल दे विच, सब तो वड्डी गल है कि खुशी जिहड़ा मन नूं सुकून मिल रिहा कि बड़े दोस्त जुड़े होए आ, बड़े सज्जन इस चैनल ते जुड़े होए आ। जरूरी नहीं है पर कोशिश करिओ कि जे कोई तुसीं दस सकदे हो बिल्कुल कमेंट दे विच दस्सिओ अज्ज जे तुहानूं चंगा लग्या इस चैनल नाल जुड़ के तुहाडे विचार की ने इस चैनल प्रति। तो इस अज धन्नवाद के तौर पर तुसीं एक परिवार वांगू अपने आप नूं समझदे होए हाँ दस सकदे हो कि तुसीं साडे चैनल नाल किवें जुड़े, पहली बार तुसीं इस चैनल ते किवें आए, पहली वीडियो किवें देखी। ये गल्लां करांगे जरूर, होर भी कदे किसे दिन टाइम मिलिया जरूर सबब कढ के आपां खास वीडियो लैके आवांगे। अज नाल दी नाल इक तुहानूं जरूर असीं लिंक देवांगे, डिस्क्रिप्शन दे विच लिंक देवांगे, एक ग्रुप बनावांगे आपां तां जो तुसीं उस ग्रुप दे विच साडे परिवार नाल जुड़ सको। तो जे तुसीं कोई गल करनी चाहो तो तुसीं उत्थे साडे नाल गल कर सकते हो। तो क्योंकि इम्तिहान दे विच समां थोड़ा, इसलिए असीं पहलां सोचा सी कि एक विशेष तौर पर धन्नवाद दी वीडियो पावांगे, पर नहीं असीं अज इस वीडियो दे नाल नाल तुहाडे लई प्रश्न भी लैके आए हैं जिवें अगे पहलां प्रश्न लैके आउंदे हां। कोशिश करांगे उन्हूं बड़े ध्यान नाल सुनियो, तुसीं सुनना उसी तरीके नाल स्क्रीन दे उपर पढ़दे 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 ध्यान नाल समझना, क्योंकि असीं हमेशा दी तरह सौखे ते अनोखे ढंग नाल कोशिश करांगे कि तुहाडे दिमाग दे विच उह गल्लां याद रह जाण जिहड़ियां तुहाडे इम्तिहान दे विच कम आ जाण। हांजी अज दी जिहड़ी क्योंकि पहलां असीं प्रश्न पा चुके हाँ, तो उस तों अगे 141वां अज जिहड़ा प्रश्न असीं करन लगे हाँ, अन्ने निशान जी नाटक दा लेखक कौन है। हाँ जी, अन्ने निशान जी जिहड़ा नाटक आ उहदा लेखक है जी अजमेर औलख। याद रखण दा ढंग यही आ कि अन्ने निशान जी दा जिहड़ा नाटक आ उहदा जिहड़ा पहला शब्द आ अन्ने, देखो याद रखण दा ढंग आपो अपना कोई मतलब ये तुसीं अपने तरीके नाल भी बना सकदे हो, आड़े तो अन्ने ते आड़े तो अजमेर आड़े तो औलख तिन्ने शब्दां ने जिहड़े उहनां दे मूहरे आड़ा लग रिहा। तुसीं तुहाडे याद रहूगा इम्तिहान दे विच अन्ने निशान जी का जिहड़ा लेखक आ वह है जी प्रोफेसर अजमेर औलख। सत बगाने, सत बगाने किस दी रचना जी, अजमेर औलख जी की रचना भी असीं पहलां भी दस्सिया सी कि जिहड़े ये जिन्ने भी लेखक ने उन्हां बारे वध तों वध जानकारी उन्हां दे विच प्रोफेसर अजमेर औलख जी का असीं नाम दे चुके हां तुहाडे अगे। इश्क जिन्हां दे हड्डी रचिया दा लेखक कौन है जी, ये भी अजमेर औलख। देखो जिहड़ियां रचनावां नूं याद किस तरीके नाल करना, एक लेखक दा नाम लिखो उहदी हेठां उहदी रचनावां लिखो उहनूं वार वार दोहराओ, घट्टो घट्ट 4-5 वारी दोहराई तों बाद याद हो सकदा, पर फिर भी कितें कोई समस्या आउंदी है
ਤਾਂ ਜਿਵੇਂ ਅਸੀਂ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਉਸ ਤਰੀਕੇ ਨਾਲ ਤੁਸੀਂ ਆਪਣਾ ਕੋਈ ਢੰਗ ਵੀ ਬਣਾ ਸਕਦੇ ਹੋ। ਇਸ ਸਾਲ ਦੇ ਵਿੱਚ ਪ੍ਰੋਫੈਸਰ ਅਜਮੇਰ ਔਲਖ ਦਾ ਨਾਟਕ ਗਾਨੀ ਜਿਹੜਾ ਪ੍ਰਕਾਸ਼ਿਤ ਹੋਇਆ ਸੀ 1990 ਦੇ ਵਿੱਚ, ਨਾਟਕ ਵੀ ਯਾਦ ਰੱਖਣਾ ਅਤੇ ਪ੍ਰਕਾਸ਼ਿਤ ਕਦੋਂ ਹੋਇਆ ਸੀ ਉਹ ਵੀ ਯਾਦ ਰੱਖਣਾ। ਅਰਬਦ ਨਰਬਦ ਧੰਦੂਕਾਰਾ ਕਿਸ ਨਾਟਕਕਾਰ ਦੀ ਰਚਨਾ ਜੀ, ਇਹ ਵੀ ਅਜਮੇਰ ਔਲਖ ਦੀ। ਜਿੰਨੇ ਤੁਸੀਂ ਸਕਰੀਨ 'ਤੇ ਹੁਣ ਪ੍ਰਸ਼ਨ ਪੜ੍ਹ ਚੁੱਕੇ ਹੋ ਇਹ ਸਾਰੇ ਹੀ ਅਜਮੇਰ ਔਲਖ ਜੀ ਨਾਲ ਸੰਬੰਧਿਤ ਨੇ। ਦਿੱਲੀ ਵਿੱਚ ਕਿਸ ਨਾਟਕਕਾਰ ਨੇ ਕਾਲਜੀ ਲੇਟ ਡਰਾਮਾ ਸੁਸਾਇਟੀ ਬਣਾ ਕੇ ਪੰਜਾਬੀ ਨਾਟਕ ਮੰਚਿਤ ਕੀਤੇ? ਇਹ ਜੀ ਡਾਕਟਰ ਚਰਨਦਾਸ ਸਿੱਧੂ। ਯਾਦ ਰੱਖਿਓ ਡਾਕਟਰ ਚਰਨਦਾਸ ਸਿੱਧੂ ਬਾਰੇ ਅਸੀਂ ਪਹਿਲੀਆਂ ਵੀਡੀਓ ਦੇ ਵਿੱਚ ਵੀ ਤੁਹਾਨੂੰ ਦੱਸਿਆ ਸੀਗਾ। ਡਰਾਮਾ ਸੁਸਾਇਟੀ ਬਣਾਈ ਸੀਗੀ ਜੀ ਇਸ ਨਾਟਕ ਅਤੇ ਪੰਜਾਬੀ ਨਾਟਕ ਮੰਚਿਤ ਕੀਤੇ ਸੀ ਡਾਕਟਰ ਚਰਨਦਾਸ ਸਿੱਧੂ ਨੇ। ਦੁਆਬੇ ਦੇ ਨਾਲ ਸੰਬੰਧਿਤ ਹੈ ਕਿਉਂਕਿ ਪਹਿਲਾਂ ਅਸੀਂ ਵੀਡੀਓ ਦੇ ਵਿੱਚ ਪਾਇਆ ਸੀ, ਤੁਹਾਡੇ ਯਾਦ ਹੋਣਾ। ਅਗਲਾ ਜਿਹੜਾ ਪ੍ਰਸ਼ਨ ਸਾਡਾ, ਭਜਨੋ ਨਾਟਕ ਦਾ ਲੇਖਕ ਕੌਣ ਹੈ ਜੀ? ਡਾਕਟਰ ਚਰਨਦਾਸ ਸਿੱਧੂ। ਅਤੇ ਉਸ ਤੋਂ ਅੱਗੇ ਇੰਦੂ ਮਤੀ ਸਤਦੇਵ ਕਿਸ ਨਾਟਕਕਾਰ ਦੀ ਰਚਨਾ ਹੈ ਜੀ? ਇੰਦੂ ਮਤੀ ਸਤਦੇਵ, ਇਹ ਵੀ ਡਾਕਟਰ ਚਰਨਦਾਸ ਸਿੱਧੂ ਜੀ ਦੀ ਰਚਨਾ। ਮਸਤ ਮਿਗੋ ਵਾਲੀਆ ਦਾ ਲੇਖਕ ਕੌਣ ਹੈ? ਡਾਕਟਰ ਚਰਨਦਾਸ ਸਿੱਧੂ। ਅਤੇ ਭਜਨੋ ਨਾਟਕ ਇੰਦੂ ਮਤੀ ਸਤਦੇਵ, ਮਸਤ ਮਿਗੋ ਵਾਲੀਆ, ਮਤਲਬ ਸਾਰੀਆਂ ਰਚਨਾਵਾਂ ਤੁਸੀਂ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਕੋਸ਼ਿਸ਼ ਕਰੋ ਉਹਨਾਂ ਨੂੰ ਲਿਖ ਲਓ, ਨਾਲ ਦੀ ਨਾਲ ਇੱਕ ਲੇਖਕ ਦਾ ਨਾਮ ਨਾਲ ਰਚਨਾਵਾਂ ਲਿਖੋ। ਅਤੇ ਕੋਸ਼ਿਸ਼ ਕਰਨਾ ਅਸੀਂ ਉਸਨੂੰ ਆਪਣੇ ਢੰਗ ਨਾਲ ਕੋਈ ਜਿਸ ਤਰੀਕੇ ਨਾਲ ਤੁਹਾਡੇ ਤੋਂ ਯਾਦ ਹੋ ਸਕਦਾ, ਕਿਉਂਕਿ ਸਮਾਂ ਬਹੁਤ ਥੋੜ੍ਹਾ, ਹੁਣ ਤਾਂ ਸਿਰਫ ਇਹਨਾਂ ਨੂੰ ਯਾਦ ਹੀ ਕੀਤਾ ਜਾ ਸਕਦਾ ਗਾ, ਕਿਸੇ ਵੀ ਤਰੀਕੇ ਨਾਲ ਤੁਸੀਂ ਯਾਦ ਕਰ ਸਕਦੇ ਹੋ। ਹਾਂਜੀ, ਉਸ ਤੋਂ ਬਾਅਦ ਕਿਸ ਨਾਟਕਕਾਰ ਨੇ ਪੰਜਾਬੀ ਨਾਟਕ ਨੂੰ ਪਿੰਡ ਪੁੰਡ ਪਹੁੰਚਾਇਆ? ਇਹਦੇ ਬਾਰੇ ਅਸੀਂ ਪਹਿਲਾਂ ਵੀ ਵਧੀਆ ਢੰਗ ਨਾਲ ਤੁਹਾਨੂੰ ਦੱਸ ਚੁੱਕੇ ਹਾਂ। ਗੁਰਚਰਨ ਸਿੰਘ ਜੀ ਨੁੱਕੜ ਨਾਟਕਾਂ ਦੇ ਅਸੀਂ ਇਹਨਾਂ ਨੂੰ ਕਹਿ ਸਕਦੇ ਹਾਂ ਕਿ ਵਾਸਾ ਸੀਗੇ ਇਹ। ਹਰ ਗਲੀ ਹਰ ਨੁੱਕੜ ਦੇ ਵਿੱਚ, ਹਰ ਘਰ ਦੇ ਮੂਹਰੇ ਨਾਟਕ ਪਿੰਡ ਦੇ ਵਿੱਚ ਜਿਹੜਾ ਪਹੁੰਚਾਇਆ ਉਹ ਸੀਗੇ ਜੀ ਗੁਰਚਰਨ ਸਿੰਘ ਜੀ। ਸੀਸ ਤਲੀ ਦੇ ਨਾਟਕ ਦਾ ਲੇਖਕ ਕੌਣ ਹੈ ਜੀ? ਗੁਰਚਰਨ ਸਿੰਘ, ਕਿਉਂਕਿ ਹੁਣ ਅਸੀਂ ਗੁਰਚਰਨ ਸਿੰਘ ਜੀ ਨਾਲ ਸੰਬੰਧਿਤ ਨਾਟਕਾਂ ਬਾਰੇ ਤੁਹਾਡੇ ਨਾਲ ਗੱਲ ਕਰ ਰਹੇ ਹਾਂ। ਭੰਡ ਕਨੇਡਾ ਆਏ ਨਾਟਕ ਕਿਸ ਦੀ ਰਚਨਾ ਜੀ? ਇਹ ਵੀ ਗੁਰਚਰਨ ਸਿੰਘ ਜੀ ਦੀ ਆ, ਕਿਉਂਕਿ ਇਹਨਾਂ ਦੇ ਨਾਟਕ ਅਕਸਰ ਖੇਡੇ ਵੀ ਗਏ ਨੇ ਪਿੰਡਾਂ ਦੇ ਵਿੱਚ, ਜਿਹੜੇ ਰੰਗਮੰਚ ਨਾਲ ਜੁੜੇ ਉਹ ਜਾਣਦੇ ਨੇ ਅਤੇ ਉਹ ਅੱਜ ਵੀ ਖੇਡ ਰਹੇ ਨੇ ਪਿੰਡਾਂ ਦੇ ਵਿੱਚ। ਉਹੀ ਵਾਰ ਵਾਰ ਨਾਮ ਸਾਡੇ ਅੱਗੇ ਆ ਰਹੇ ਨੇ ਅਤੇ ਉਹਨਾਂ ਜਿਹੜੇ ਨਾਮ ਅਸੀਂ 5-7 ਨਾਟਕਕਾਰਾਂ ਦੇ ਤੁਹਾਨੂੰ ਕਰਵਾਏ ਨੇ ਨਾਟਕ, ਉਹਨਾਂ ਬਾਰੇ ਜਿੰਨੀ ਵੱਧ ਤੋਂ ਵੱਧ ਜਾਣਕਾਰੀ ਇਕੱਠੀ ਕਰ ਸਕਦੇ ਹੋ ਕਰੋ, ਕੋਸ਼ਿਸ਼ ਕਰੋ। ਅਤੇ ਸ਼ਰਤੀ ਆ ਬਿਲਕੁਲ ਕਿ ਤੁਹਾਨੂੰ ਇਮਤਿਹਾਨ ਦੇ ਵਿੱਚ ਪ੍ਰਸ਼ਨ ਆਵੇਗਾ ਹੀ ਆਵੇਗਾ। ਭੰਡ ਕੈਨੇਡਾ ਆਏ, ਸੀਸ ਤਲੀ 'ਤੇ ਜਿੰਨੇ ਵੀ ਨਾਟਕ ਨੇ ਜੀ ਇਹ ਗੁਰਚਰਨ ਸਿੰਘ ਦੇ। ਅੱਗੇ ਬਾਬਾ ਬੋਲਦਾ ਹੈ ਦਾ ਲੇਖਕ ਕੌਣ ਹੈ? ਗੁਰਚਰਨ ਸਿੰਘ, ਕਿਉਂਕਿ ਉਹਨਾਂ ਨੂੰ ਭਾਅ ਜੀ ਗੁਰਚਰਨ ਸਿੰਘ ਵੀ ਕਿਹਾ ਜਾਂਦਾ ਹੈ ਅਤੇ ਉਹਨਾਂ ਨੂੰ ਜਿਨ੍ਹਾਂ ਨੇ ਸੁਣਿਆ ਸੀਗਾ ਉਹਨਾਂ ਨੂੰ ਪਤਾ ਵੀ ਆ। ਅਤੇ ਵੈਸੇ ਵੀ ਜੋ ਬਾਬਾ ਬੋਲਦਾ ਹੈ ਤੁਸੀਂ ਤੁਹਾਡੇ ਦਿਮਾਗ 'ਚ, ਤਾਂ ਭਾਅ ਜੀ ਗੁਰਚਰਨ ਸਿੰਘ ਤੁਹਾਡੇ ਸਾਹਮਣੇ ਹੋਣੇ ਚਾਹੀਦੇ ਨੇ ਚਿਹਰਾ ਉਹਨਾਂ ਦਾ, ਕਿਉਂਕਿ ਨੁੱਕੜ ਨਾਟਕਾਂ ਦੀ ਜਿਹੜੇ ਬਾਕੀ ਗਲੀ ਗਲੀ ਦੇ ਵਿੱਚ ਨਾਟਕ ਉਹਨਾਂ ਦੀ ਬਦੌਲਤ ਪਹੁੰਚੇ ਨੇ। ਗੁਰਚਰਨ ਸਿੰਘ ਦਾ ਨਾਟਕ ਨਾਇਕ ਕਿਸ ਚੀਜ਼ 'ਤੇ ਵਿਅੰਕਰਦਾ ਹੈ ਅੱਜ ਦੇ ਭ੍ਰਿਸ਼ਟ ਹੋ ਚੁੱਕੇ ਸਿਸਟਮ 'ਤੇ? ਨਾਇਕ ਜਿਹੜਾ ਨਾਟਕ ਆ, ਜਿਹੜਾ ਅੱਜ ਦਾ ਸਾਡਾ ਸਿਸਟਮ ਭ੍ਰਿਸ਼ਟ ਹੋ ਚੁੱਕਿਆ, ਉਹ ਨਾਇਕ ਦੇ ਰੂਪ ਦੇ ਵਿੱਚ ਜਿਹੜਾ ਉਹਦੇ ਵਿੱਚ ਪ੍ਰਤੀਕ ਲਿਆ ਗਿਆ ਜਾਂ ਸਿਰਲੇਖ ਲਿਆ ਗਿਆ, ਉਹ ਸਾਰਾ ਉਹਦੇ ਦੇ ਉੱਪਰ ਹੀ ਵਿਅੰਗ ਕਰਦਾ ਹੈਗਾ ਜੀ। ਚੰਡੀਗੜ੍ਹ ਪੁਆੜੇ ਦੀ ਜੜ ਨਾਟਕ ਦਾ ਲੇਖਕ ਕੌਣ ਹੈ? ਗੁਰਚਰਨ ਸਿੰਘ। ਹੁਣ ਤੁਹਾਡੇ ਸਾਹਮਣੇ ਜਿੰਨੇ ਵੀ ਸਕਰੀਨ ਦੇ ਉੱਪਰ ਨਾਮ ਆ ਰਹੇ ਨੇ ਸਾਰੇ ਗੁਰਚਰਨ ਸਿੰਘ ਨਾਲ ਸੰਬੰਧਿਤ ਨੇ। ਲਿਖ ਸਕਦੇ ਹੋ, ਚੰਗੀ ਗੱਲ ਹੈ, ਸਕਰੀਨ 'ਤੇ ਪੜ੍ਹ ਸਕਦੇ ਹੋ, ਇਸ ਤੋਂ ਵੀ ਚੰਗੀ ਗੱਲ ਆ। ਜੇ ਹੋਰ ਕੋਸ਼ਿਸ਼ ਕਰੋ ਕਿ ਇਸ ਨੂੰ ਦੁਬਾਰਾ ਤੁਸੀਂ ਦੇਖਣਾ ਚਾਹੋ ਤਾਂ ਤੁਹਾਡੇ ਤਰੀਕੇ ਨਾਲ ਅਸੀਂ, ਹੋ ਸਕਦਾ ਤੁਹਾਡੇ ਯਾਦ ਹੋ ਜਾਣ। ਇਹ ਯੂਨੀਕ ਰੰਗਮੰਚ ਦੀ ਉਸਾਰੀ ਫਰੀਦਕੋਟ ਵਿਖੇ ਕਿਸ ਰੰਗਕਰਮੀ ਨੇ ਕਰਵਾਈ? ਸੁਦਰਸ਼ਨ ਮੈਣੀ ਜੀ ਨੇ ਜਿਹੜੀ ਸੀਗੀ ਯੂਨੀਕ ਰੰਗਮੰਚ ਦੀ ਉਸਾਰੀ ਕਰਵਾਈ ਹੈ ਜੀ ਫਰੀਦਕੋਟ। ਜਿਹੜੇ ਫਰੀਦਕੋਟ ਦੇ ਏਰੀਏ ਨਾਲ ਸੰਬੰਧਿਤ ਨੇ ਇਲਾਕੇ ਨੇ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਇਹਦੇ ਬਾਰੇ। ਹਾਂ, ਹੋਵੇਗਾ ਵੀ ਪਤਾ ਹੋ ਸਕਦਾ, ਕਿਉਂਕਿ ਜਿਹੜੀ ਚੀਜ਼ ਨਾਲ ਅਸੀਂ ਜੁੜੇ ਹੁੰਦੇ ਹਾਂ ਸਾਨੂੰ ਉਹਦੇ ਬਾਰੇ ਬਹੁਤ ਜ਼ਿਆਦਾ ਪਤਾ ਹੁੰਦਾ। ਮੁੱਲਾਪੁਰ ਵਿਖੇ ਹਰਕੇਸ਼ ਚੌਧਰੀ ਦੁਆਰਾ ਉਸਾਰੀ ਨਾਟ ਭਵਨ ਦਾ ਨਾਮ ਕੀ? ਗੁਰਸ਼ਰਨ ਕਲਾ ਭਵਨ। ਕਈ ਵਾਰੀ ਪ੍ਰਸ਼ਨ ਦੇ ਵਿੱਚ ਇਹ ਹੋ ਜਾਂਦਾ ਕਿ ਗੁਰਸ਼ਰਨ ਕਲਾ ਭਵਨ ਕਿੱਥੇ ਆ, ਤਾਂ ਮੁੱਲਾਪੁਰ। ਗੁਰਸ਼ਰਨ ਕਲਾ ਭਵਨ ਨੂੰ ਕਿਸ ਨੇ ਉਸਾਰਿਆ ਜੀ? ਅਤੇ ਹਰਕੇਸ਼ ਚੌਧਰੀ ਜੀ ਨੇ। ਕਿੱਥੇ? ਮੁੱਲਾਪੁਰ। 3 ਪ੍ਰਸ਼ਨ ਇਸ ਤਰੀਕੇ ਨਾਲ ਤੁਸੀਂ ਘੁੰਮ ਘੁੰਮਾ ਕੇ ਪੇਪਰ ਦੇ ਵਿੱਚ ਆ ਸਕਦੇ ਨੇ ਜੀ। ਰੰਗਮੰਚ ਭਵਨ ਅੰਮ੍ਰਿਤਸਰ ਦੀ ਉਸਾਰੀ ਕਿਸ ਨੇ ਕਰਵਾਈ? ਕੇਵਲ ਧਾਲੀਵਾਲ ਜੀ ਨੇ, ਕਿਉਂਕਿ ਰੰਗਮੰਚ ਨਾਲ ਜੁੜੇ ਹੋਏ ਨਾਮ ਨੇ ਇਹ ਅਤੇ ਇਹਨਾਂ ਬਾਰੇ ਪਤਾ ਵੀ ਹੋਣਾ ਚਾਹੀਦਾ। ਉਸੇ ਤਰੀਕੇ ਨਾਲ ਹੀ ਪ੍ਰਸ਼ਨ ਇੱਥੇ ਵੀ ਬਣ ਸਕਦਾ ਕਿ ਕੇਵਲ ਧਾਲੀਵਾਲ ਜੀ ਨੇ ਅੰਮ੍ਰਿਤਸਰ ਦੇ ਵਿੱਚ ਕਿਸ ਦੀ ਉਸਾਰੀ ਕਰਵਾਈ ਜੀ? ਉਹ ਰੰਗਮੰਚ ਭਵਨ ਆ, ਅਤੇ ਰੰਗਮੰਚ ਭਵਨ ਦੀ ਉਸਾਰੀ ਕਿੱਥੇ ਕਰਵਾਈ ਜੀ? ਉਹ ਅੰਮ੍ਰਿਤਸਰ ਦੇ ਵਿੱਚ ਆ। ਅਤੇ 3 ਪ੍ਰਸ਼ਨ ਇਸ ਤਰੀਕੇ ਨਾਲ ਤੁਹਾਡੇ ਦਿਮਾਗ ਦੇ ਵਿੱਚ, ਤੁਸੀਂ ਇਹਨਾਂ ਨੂੰ ਯਾਦ ਰੱਖਣਾਗਾ। ਗਮਨੂ ਬਾਂਸਲ ਦੇ ਜਿਤਨਾ ਸਦਕਾ ਕਿਹੜਾ ਓਪਨ ਏਅਰ ਥੀਏਟਰ ਬਣਿਆ? ਪੰਜਾਬੀ ਵਿਹੜਾ,
ਫਗਵਾੜੇ ਦੇ ਵਿੱਚ। ਫਗਵਾੜੇ ਵਾਲੇ ਜਿਹੜੇ ਦੋਸਤ ਸੱਜਣ ਨੇ ਉਹ ਜ਼ਰੂਰ ਜਾਣਦੇ ਹੋਣਗੇ ਇਹਦੇ ਬਾਰੇ। ਅਤੇ ਓਪਨ ਏਅਰ ਥੀਏਟਰ ਬਣਾਇਆ ਗਿਆ ਜੀ ਉੱਥੇ। ਉਸ ਤੋਂ ਅਗਲਾ ਪ੍ਰਸ਼ਨ ਛੋਟਾ, ਡਾਕਟਰ ਸੋਮਪਾਲ ਹੀਰਾ ਰੈਕੁੱਟ 'ਚ ਉਹ ਸਾਰੇ ਜੇ ਨਾਟਕਰ ਦਾ ਕੀ ਨਾਂ ਹੈ ਜੀ? ਡਾਕਟਰ ਸੋਮਪਾਲ ਹੀਰਾ ਜੀ ਰੈਕੁੱਟ ਦੇ ਵਿੱਚ ਉਹਨਾਂ ਨਾਟਕਰ ਬਣਾਇਆ ਹੋਇਆ, ਸ਼੍ਰੀਮਤੀ ਗੁਰਦੀਪ ਕੌਰ ਢਿੱਲੋਂ ਯਾਦਗਾਰੀ ਨਾਟਕਰ। ਜਦੋਂ ਵਨ ਐਕਟ ਪਲੇਅ ਦੀ ਗੱਲ ਕਰਦੇ ਹਾਂ ਤਾਂ ਹੁਣ ਦੇ ਟਾਈਮ ਦੇ ਵਿੱਚ ਡਾਕਟਰ ਸੋਮਪਾਲ ਹੀਰਾ ਜੀ ਸਾਡੇ ਅੱਖਾਂ ਸਾਹਮਣੇ ਆਉਂਦੇ ਨੇ, ਕਿਉਂਕਿ ਰੰਗਮੰਚ ਨਾਲ ਜੁੜੇ ਹੋਏ ਆ ਜਿਹੜੇ, ਉਹਨਾਂ ਨੂੰ ਪਤਾ ਕਿ ਡਾਕਟਰ ਸੋਮਪਾਲ ਹੀਰਾ, ਕਿਉਂਕਿ ਜਿਹੜੇ ਪਹਿਲਾਂ ਤਾਂ ਅਸੀਂ ਬਹੁਤ ਪੜ ਚੁੱਕੇ, ਜਿਹੜੇ ਪਹਿਲਾਂ ਨਾਟਕਕਾਰ ਹੋਏ ਜਾਂ ਜਿਸ ਤਰੀਕੇ ਨਾਲ ਹੋਏ, ਅਤੇ ਜਿਹੜੇ ਹੁਣ ਦੇ ਟਾਈਮ ਦੇ ਵਿੱਚ ਜਦੋਂ ਅਸੀਂ ਵਨ ਐਕਟ ਪਲੇਅ ਦੀ ਗੱਲ ਕਰਾਂਗੇ ਤਾਂ ਡਾਕਟਰ ਸੋਮਪਾਲ ਹੀਰਾ ਜੀ ਰਾਏਕੋਟ ਦੇ ਵਿੱਚ ਆ ਜੀ, ਉਹ ਸਾਰੇ ਹੈਗਾ ਨਾਟਕਰ ਆ, ਅਤੇ ਗੁਰਦੀਪ ਕੌਰ ਢਿੱਲੋਂ ਯਾਦਗਾਰੀ ਨਾਟਕਰ ਆ ਜੀ। ਉਸ ਤੋਂ ਅੱਗੇ ਰਜਿੰਦਰ ਲਾਲ ਸਾਹਨੀ ਦਾ ਕਿਹੜਾ ਨਾਟਕ ਸੀ ਜੋ ਨੋਰਾ ਰਿਚਰਡ ਵੱਲੋਂ ਸ਼ੁਰੂ ਕੀਤੇ ਮੁਕਾਬਲੇ 'ਤੇ ਪਹਿਲੇ ਸਥਾਨ 'ਤੇ ਰਿਹਾ ਸੀਗਾ ਜੀ? ਦੀਨੇ ਦੀ ਬਰਾਤ। ਰਜਿੰਦਰ ਲਾਲ ਸਾਹਨੀ ਦਾ ਕਿਹੜਾ ਨਾਟਕ? ਦੀਨੇ ਦੀ ਬਰਾਤ। ਦੀਨੇ ਦੀ ਬਰਾਤ ਨਾਟਕ ਕਿਸ ਦਾ ਲਿਖਿਆ ਹੋ ਜੀ? ਰਜਿੰਦਰ ਲਾਲ ਸਾਹਨੀ ਜੀ ਦਾ। ਅਤੇ ਇਹ ਕਿਸ ਮੁਕਾਬਲੇ ਦੇ ਵਿੱਚੋਂ ਪਹਿਲੇ ਸਥਾਨ 'ਤੇ ਰਿਹਾ ਸੀ ਜੋ ਨੋਰਾ ਰਿਚਰਡ ਨੇ ਸ਼ੁਰੂ ਕਰਵਾਏ ਸੀ ਮੁਕਾਬਲੇ, ਉਹਨਾਂ ਦੇ ਵਿੱਚੋਂ ਪਹਿਲੇ ਸਥਾਨ 'ਤੇ ਰਿਹਾ ਸੀ। ਅਗਲਾ ਪ੍ਰਸ਼ਨ ਸਾਡਾ, ਸ਼ਾਂਤੀ ਸਰੂਪ ਪਟਨਾਨਗਰ ਦਾ ਕਿਹੜਾ ਇਕਾਂਗੀ ਨੋਰਾ ਰਿਚਰਡ ਵੱਲੋਂ ਕਰਵਾਏ ਗਏ ਨਾਟ ਮੁਕਾਬਲੇ ਵਿੱਚੋਂ ਪਹਿਲੇ ਸਥਾਨ 'ਤੇ ਰਿਹਾ ਜੀ? ਕਰਾਮਾਤ। ਸ਼ਾਂਤੀ ਸਰੂਪ ਪਟਨਾਨਗਰ ਦਾ ਨਾਟਕ ਸੀਗਾ ਜੀ, ਇਕਾਂਗੀ ਸੀ ਇਹ ਜਿਹੜੀ ਕਰਾਮਾਤ ਇਕਾਂਗੀ, ਨੋਰਾ ਰਿਚਰਡ ਵੱਲੋਂ ਕਰਵਾਏ ਗਏ ਸਥਾਨ ਦੇ ਵਿੱਚ ਮੁਕਾਬਲਿਆਂ 'ਚੋਂ ਪਹਿਲੇ ਸਥਾਨ 'ਤੇ ਰਹੀ। ਗਗਨ ਮਹਿਥਾਲ ਕਿਸ ਨਾਟਕਕਾਰ ਦੀ ਰਚਨਾ ਹੈ? ਬਲਵੰਤ ਗਾਰਗੀ ਜੀ। ਪਿਛਲੀਆਂ ਦੋਨੇ ਵੀਡੀਓ ਦੇ ਵਿੱਚ ਬਲਵੰਤ ਗਾਰਗੀ ਜੀ ਬਾਰੇ ਕਾਫੀ ਪ੍ਰਸ਼ਨ ਆਏ ਸੀਗੇ। ਵੱਧ ਤੋਂ ਵੱਧ ਕੋਸ਼ਿਸ਼ ਕਰਿਓ, ਜਿੰਨਾ ਪੜ੍ਹ ਸਕਦੇ ਹੋ ਜਿੰਨਾ ਜਾਣ ਸਕਦੇ ਹੋ ਜਾਣੋ, ਕਿਉਂਕਿ ਹਰ ਇੱਕ ਜਿਹੜੀ ਗੱਲ ਤੁਹਾਡੇ ਨਾਲ ਅਸੀਂ ਸਾਂਝ ਬਣਾ ਰਹੇ ਹਾਂ, ਤੁਸੀਂ ਕਿਤੇ ਵੀ ਪੜ੍ਹੀ ਹੈ ਤੁਹਾਡੇ ਇਮਤਿਹਾਨ 'ਚ ਕੰਮ ਆਵੇਗੀ ਹੀ ਆਵੇਗੀ। ਅਵਿਸਾਰਿਕਾ ਨਾਟਕ ਦੇ ਲੇਖਕ ਕੌਣ ਹਨ? ਬਲਵੰਤ ਗਾਰਗੀ। ਗਗਨ ਮਹਿਥਾਲ ਨਾਟਕਕਾਰ, ਵੈਸੇ ਤਾਂ ਨਾਟਕਕਾਰ ਤੁਹਾਡੇ ਯਾਦ ਹੋ ਜਾਣਾ ਜਦੋਂ ਤੁਸੀਂ ਇੱਕ ਇੱਕ ਨਾਟਕਕਾਰ ਬਾਰੇ ਪੜ੍ਹੋਗੇ ਨਾ, ਕਿਸੇ ਲੇਖਕ ਬਾਰੇ ਯਾਦ ਤਾਂ ਵੈਸੇ ਵੀ ਹੋ ਜਾਣਾ, ਪਰ ਫਿਰ ਉਹੀ ਢੰਗ ਸਾਡਾ ਕੋਸ਼ਿਸ਼ ਕਰਦੇ ਹੁੰਦੇ ਅਸੀਂ ਨਾਲ ਹੁੰਦੇ ਸਾਡੇ ਦਿਮਾਗ 'ਚ ਜੋ ਆ ਜਾਂਦਾ ਬਲਵੰਤ ਗਾਰਗੀ, ਕਿਉਂਕਿ ਇਹਨਾਂ ਦਾ ਗਾਰਗੀ ਨਾਮ ਤਾਂ ਹਰ ਇੱਕ ਦੀ ਜ਼ੁਬਾਨ 'ਤੇ ਰੰਗਮੰਚ ਨਾਲ ਜੁੜੇ ਹੋਏ ਜਿਹੜੇ ਉਹਨਾਂ ਦੇ ਹੈ। ਗੱਗੇ ਤੋਂ ਗਗਨ ਮਹਿਥਾਲ, ਗੱਗੇ ਤੋਂ ਗਾਰਗੀ, ਯਾਦ ਰੱਖ ਸਕਦੇ ਹੋ। ਅਭਿਸਾਰਿਕਾ ਨਾਟਕ, ਅਭਿਸਾਰਿਕਾ ਨਾਟਕ ਵੀ ਇਹ ਬਲਵੰਤ ਗਾਰਗੀ ਜੀ ਦਾ ਲਿਖਿਆ ਹੋਇਆ ਜੀ। ਧੋਣੀ ਦੀ ਅੱਗ, ਧੋਣੀ ਦੀ ਅੱਗ ਬਲਵੰਤ ਗਾਰਗੀ। ਦੇਖੋ ਯਾਦ ਰੱਖਣਾ, ਯਾਦ ਰੱਖਣ ਲਈ ਸਾਨੂੰ ਢੰਗ ਲੱਭਣਾ ਪੈਂਦਾ ਵੀ ਅਸੀਂ ਕਿਸ ਢੰਗ ਨਾਲ ਨੂੰ ਯਾਦ ਰੱਖ ਸਕਦੇ ਹਾਂ। ਅੱਗ ਦੇ ਗੱਗੇ ਤੋਂ ਗਾਰਗੀ, ਅੱਗ ਦੇ ਗੱਗੇ ਤੋਂ ਗਾਰਗੀ। ਹਾਂਜੀ, ਨਾਟਕ ਬਲ ਦੇ ਟਿੱਬੇ ਦਾ ਲੇਖਕ ਕੌਣ ਹੈ ਜੀ? ਬਲਵੰਤ ਗਾਰਗੀ। ਇਹ ਦੋਨੇ ਤੁਸੀਂ ਯਾਦ ਰੱਖ ਸਕਦੇ ਹੋ, ਧੋਣੀ ਦੀ ਅੱਗ, ਗੱਗੇ ਤੋਂ ਗਾਰਗੀ, ਬਲ ਦੇ ਟਿੱਬੇ। ਬਲ ਦੇ ਟਿੱਬੇ ਦੇ ਵਿੱਚੋਂ ਧੋਣੀ ਦੀ ਅੱਗ, ਧੋਣੀ ਦੀ ਅੱਗ ਅਤੇ ਬਲ ਦੇ ਟਿੱਬੇ ਦੋਨੇ ਅੱਗ ਨਾਲ ਸੰਬੰਧਿਤ ਨੇ। ਅਤੇ ਗੱਗੇ, ਅੱਗ ਦੇ ਗੱਗੇ ਤੋਂ ਬਲਵੰਤ ਗਾਰਗੀ ਤੁਸੀਂ ਯਾਦ ਰੱਖ ਸਕਦੇ ਹੋ ਜੀ। ਜਿਉਂਦੀ ਲਾਸ ਨਾਟਕ ਦਾ ਲੇਖਕ ਕੌਣ ਹੈ? ਕਪੂਰ ਸਿੰਘ ਘੁੰਮਣ। ਪਿਛਲੀਆਂ ਦੋਨੇ ਵੀਡੀਓ ਦੇ ਵਿੱਚ ਅਸੀਂ ਇਹਨਾਂ ਬਾਰੇ ਕਾਫੀ ਪ੍ਰਸ਼ਨ ਤੁਹਾਡੇ ਨਾਲ ਸਾਂਝ ਬਣਾਈ ਸੀ। ਜਿਉਂਦੀ ਲਾਸ, ਜਿਉਂਦੀ ਲਾਸ ਤੋਂ ਭਾਵ ਅਸੀਂ ਅਕਸਰ ਕਹਿ ਸਕਦੇ ਹਾਂ ਕਿ ਜਿਹਦੇ ਅੰਦਰੋਂ ਖਤਮ ਕਰ ਚੁੱਕਿਆ, ਜਿਹੜਾ ਆਪਣੇ ਮਨ ਨੂੰ ਮਾਰ ਚੁੱਕਿਆ, ਉਹ ਜਿਉਂਦੀ ਲਾਸ ਹੈ ਅਤੇ ਉਹ ਘੁੰਮਦਾ ਰਹਿੰਦਾ, ਅਕਸਰ ਘੁੰਮਦਾ ਰਹਿੰਦਾ। ਇਸ ਤਰੀਕੇ ਨਾਲ ਤੁਸੀਂ ਯਾਦ ਰੱਖ ਸਕਦੇ ਹੋ ਕਪੂਰ ਸਿੰਘ ਘੁੰਮਣ ਦਾ ਨਾਟਕ ਜਿਉਂਦੀ ਲਾਸ। ਇਹ ਲਹੂ ਕਿਸ ਦਾ ਹੈ? ਕਿਸਦੀ ਨਾਟਕ ਰਚਨਾ ਜੀ? ਗੁਰਦਿਆਲ ਸਿੰਘ ਫੁੱਲ। ਗੁਰਦਿਆਲ ਸਿੰਘ ਫੁੱਲ ਬਾਰੇ ਵੀ ਅਸੀਂ ਪਹਿਲਾਂ ਪ੍ਰਸ਼ਨ ਪਾਏ ਨੇ ਕਾਫੀ। ਇਹ ਲਹੂ ਕਿਸ ਦਾ ਹੈ? ਗੁਰਦਿਆਲ ਸਿੰਘ ਫੁੱਲ ਜੀ ਦਾ ਰਚਨਾ ਜੀ ਇਹ। ਗੁਰਦਿਆਲ ਸਿੰਘ ਫੁੱਲ ਦਾ ਨਾਟਕ ਇਹ ਲਹੂ ਕਿਸ ਦਾ ਹੈ ਦਾ ਸੰਬੰਧ ਕਿਸ ਨਾਲ, ਘਟਨਾ ਨਾਲ ਹੈ ਜੀ? ਹਾਂ, ਗੁਰੂ ਨਾਨਕ ਦੇਵ ਜੀ ਵੱਲੋਂ ਮਲਿਕ ਭਾਗੋ ਨੂੰ ਸਿੱਧੇ ਰਾਹ ਪਾਉਣ ਦੀ ਘਟਨਾ ਜਿਹੜੀ ਸਿੱਖ ਇਤਿਹਾਸ ਦੇ ਵਿੱਚ ਤੁਸੀਂ ਪੜ੍ਹੀ ਸੁਣੀ ਹੋਣੀ ਆ। ਅਤੇ ਲਹੂ ਕਿਸ ਦਾ ਹੈ ਇਹ ਪ੍ਰਤੀਕ ਦੇ ਤੌਰ 'ਤੇ ਲਿਆ ਗਿਆ ਜੀ। ਮਲਿਕ ਭਾਗੋ ਦੀ ਜਿਹੜੀ ਕਹਾਣੀ ਆ ਤੁਸੀਂ ਉਹ ਵੀ ਸੁਣੀ ਹੋਣੀ ਆ। ਅਤੇ ਇਹ ਯਾਦ ਰੱਖਣਾ ਕਿ ਜਿਹੜੇ ਲਹੂ ਕਿਸ ਦਾ ਹੈ ਗੁਰਦਿਆਲ ਸਿੰਘ ਦਾ ਨਾਟਕ, ਅਤੇ ਕਿਹੜੀ ਘਟਨਾ ਸੰਬੰਧਿਤ ਹੈ ਜੀ? ਗੁਰੂ ਨਾਨਕ ਦੇਵ ਜੀ ਅਤੇ ਮਲਿਕ ਭਾਗੋ। ਅਗਲਾ ਪ੍ਰਸ਼ਨ ਸਾਡਾ, ਚੌਂਦਨੀ ਚੌਂਕ ਤੋਂ ਸਰਹੰਦ, ਸਰਹੰਦ ਤੱਕ ਕਿਸ ਲੇਖਕ ਦੀ ਰਚਨਾ ਜੀ? ਗੁਰਸਰਨ ਸਿੰਘ ਜੀ ਦੀ ਰਚਨਾ। ਅਤੇ ਜਿਵੇਂ ਕਿ ਤੁਹਾਨੂੰ ਪਤਾ ਅਸੀਂ ਪਹਿਲਾਂ ਵੀ ਵੀਡੀਓ ਪਾਈ ਸੀਗੀ, ਅਤੇ ਵੱਧ ਤੋਂ ਵੱਧ ਕੋਸ਼ਿਸ਼ ਕਰਿਓ, ਧਿਆਨ ਨਾਲ ਸੁਣਿਓ ਅਤੇ ਸਮਝਿਓ। ਅਤੇ ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਤੁਹਾਡੇ ਇਮਤਿਹਾਨ ਤੱਕ ਜਿੰਨੇ ਕੁ ਅਸੀਂ ਪ੍ਰਸ਼ਨ ਲੈ ਕੇ ਆ ਸਕਦੇ ਹਾਂ ਲੈ ਕੇ ਆਵਾਂਗੇ। ਬਾਕੀ ਕਿਸ
ਵਿਸ਼ੇ 'ਤੇ, ਕਿਸੇ ਵੀ ਵਿਸ਼ੇ 'ਤੇ ਵਿਸਥਾਰ ਦੇ ਵਿੱਚ ਕੋਈ ਵਿਆਖਿਆ ਦੇ ਵਿੱਚ ਵੀਡੀਓ ਚਾਹੁੰਦੇ ਹੋ ਉਹ ਵੀ ਅਸੀਂ ਲੈ ਕੇ ਆਵਾਂਗੇ। ਅਤੇ ਹੁਣ ਇਸ ਤੋਂ ਪਹਿਲਾਂ ਕਿ ਅਸੀਂ ਅਗਲਾ ਪ੍ਰਸ਼ਨ ਕਰੀਏ, ਹਾਂਜੀ, ਜੇ ਤੁਸੀਂ ਇਸ ਚੈਨਲ 'ਤੇ ਪਹਿਲੀ ਵਾਰ ਆਏ ਹੋ ਜਾਂ ਜਿਹੜੇ ਵੀ ਸੱਜਣ ਪਹਿਲੀ ਵਾਰ ਆਏ ਨੇ, ਜੇ ਤੁਹਾਨੂੰ ਲੱਗੇ ਕਿ ਇਸ ਚੈਨਲ 'ਤੇ ਤੁਹਾਡੇ ਇਮਤਿਹਾਨਾਂ ਸੰਬੰਧੀ ਜਾਣਕਾਰੀ ਸਹੀ ਢੰਗ ਨਾਲ, ਜਾਂ ਤੁਹਾਨੂੰ ਲੱਗਦਾ ਕਿ ਤੁਹਾਡੇ ਫਾਇਦੇ ਲਈ ਜਾਣਕਾਰੀ ਦਿੱਤੀ ਜਾ ਰਹੀ ਹੈ, ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਦੋਸਤਾਂ ਮਿੱਤਰਾਂ ਨਾਲ ਸਾਂਝ ਜ਼ਰੂਰ ਬਣਾਇਓ। ਅਗਲਾ ਪ੍ਰਸ਼ਨ ਹੈ ਜੀ ਸਾਡੇ ਕੋਲ, ਘੁੱਗੀ ਨਾਟਕ ਕਿਸ ਨਾਟਕਕਾਰ ਦੀ ਰਚਨਾ ਜੀ? ਬਲਵੰਤ ਗਾਰਗੀ। ਬਸ ਉਹੀ ਗੱਲ ਕਿ ਅਸੀਂ ਢੰਗ ਲੱਭਣਾ, ਘੁੱਗੀ ਦਾ ਗੱਗਾ ਅਤੇ ਗਾਰਗੀ, ਉਸ ਗੱਗੇ ਤੋਂ ਅਸੀਂ ਗਾਰਗੀ ਬਣਾ ਲੈਣਾ ਘੁੱਗੀ ਨਾਟਕ, ਉਹਦੇ ਆਖਰੀ ਅੱਖਰ ਤੋਂ ਇਧਰੋਂ ਗਾਰਗੀ ਜੀ ਦਾ ਪਹਿਲਾ ਅੱਖਰ। ਵਾਦੀ ਦੀ ਗੂੰਜ, ਉਹ ਪੀਲਾ ਕਿਸਦਾ ਹੈ? ਸੀਲਾ ਭਾਟੀਆ ਜੀ। ਸੀਲਾ ਭਾਟੀਆ ਬਾਰੇ ਵੀ ਇੱਕ ਦੋ ਪ੍ਰਸ਼ਨ ਅਸੀਂ ਪਹਿਲਾਂ ਕੀਤੇ ਸੀਗੇ। ਵਾਦੀ ਦੀ ਗੂੰਜ, ਸੀਲਾ ਭਾਟੀਆ ਜੀ। ਅਤੇ ਅਗਲਾ ਹੈਗਾ ਲੱਕੜ ਦੀ ਲੱਤ, ਉਹ ਪੇਰੇ ਦਾ ਲੇਖਕ ਕੌਣ ਹੈ? ਜੀ ਤੇਗ ਸਿੰਘ ਚੰਨ, ਤੇਗ ਸਿੰਘ ਚੰਨ ਹੈ ਜੀ, ਲੱਕੜ ਦੀ ਲੱਤ। ਉਸ ਤੋਂ ਅੱਗੇ ਹੈਗਾ ਜੀ ਸਾਡੇ ਕੋਲ 1947 ਦੀ ਵੰਡ ਅਧਾਰਤ ਹਰਸ਼ਰਨ ਸਿੰਘ ਦਾ ਕਿਹੜਾ ਅਕਾਂਗੀ ਹੈ ਜੋ ਬਹੁਤ ਪ੍ਰਸਿੱਧ ਹੋਇਆ? ਇੱਕ ਵਿਚਾਰੀ ਮਾਂ, ਇੱਕ ਵਿਚਾਰੀ ਮਾਂ ਹਰਸ਼ਰਨ ਸਿੰਘ ਦੀ ਇਕਾਂਗੀ ਹੈ ਜੀ। ਹਰਸ਼ਰਨ ਸਿੰਘ, ਯਾਦ ਰੱਖਣਾ ਹਰਸ਼ਰਨ ਸਿੰਘ। ਅਤੇ ਜਿਹੜੀ ਕਿ 1947 ਦੀ ਵੰਡ 'ਤੇ ਅਧਾਰਿਤ ਸੀਗੀ। ਵਿਸ਼ਾ ਵੀ ਸਾਨੂੰ ਪਤਾ ਲੱਗ ਗਿਆ ਅਤੇ ਨਾਲ ਦੀ ਨਾਲ ਇਹਦੇ ਲੇਖਕ ਦਾ ਨਾਮ ਵੀ ਪਤਾ ਲੱਗ ਗਿਆ। ਦੋ ਤੁਹਾਡੇ ਪ੍ਰਸ਼ਨ ਤਿੰਨ ਬਣ ਗਏ ਇੱਥੇ ਵੀ। ਹਰਚਰਨ ਸਿੰਘ ਦੀ ਇਕਾਂਗੀ ਕਿਹੜੀ ਹੈ? ਇੱਕ ਵਿਚਾਰੀ ਮਾਂ, ਅਤੇ ਇਹਦਾ ਲੇਖਕ ਹਰਚਰਨ ਸਿੰਘ ਆ, ਅਤੇ ਵਿਸ਼ਾ ਕੀ ਹੈ? 1947 ਦੀ ਵੰਡ ਅਧਾਰਿਤ। ਨਾਟਕ ਮੁਨਸੀ ਖਾਨ ਦਾ ਗੁਰਸਰਨ ਸਿੰਘ ਕਿਸ ਵਿਸ਼ੇ ਨੂੰ ਆਧਾਰ ਬਣਾਉਂਦਾ ਹੈ? ਜਾਂ ਨਾਟਕ ਆ ਮੁਨਸੀ ਖਾਨ ਦਾ ਗੁਰਸਰਨ ਸਿੰਘ, ਇਸ ਦੇ ਵਿੱਚ ਜਿਹੜਾ ਵਿਸ਼ਾ ਕਿਹੜਾ ਗਾ, ਉਹ ਵਿਸ਼ਾ ਕਿਹੜਾ ਗਾ ਇਹਦੇ ਵਿੱਚ, ਉਹ ਹੈਗਾ ਜੀ 1947 ਦੇ ਵੰਡਾਰੇ ਨਾਲ ਸੰਬੰਧਿਤ ਹੈ ਵੀ। ਨਾਟਕ ਜਿਹੜਾ ਹੈਗਾ ਮੁਨਸੀ ਖਾਨ ਦਾ, ਇਹ ਵੀ 1947 ਦੀ ਵੰਡ ਨੂੰ ਲੈ ਕੇ ਹੀ ਲਿਖਿਆ ਗਿਆ। ਅਜਮੇਰ ਸਿੰਘ ਔਲਖ ਦਾ ਨਾਟਕ ਅੰਨੇ ਨਿਸ਼ਾਨ ਜੀ ਦਾ ਵਿਸ਼ਾ ਕੀ ਹੈ? 1947 ਦੀ ਭਾਰਤ ਪਾਕ ਵੰਡ ਦੇ ਦੁੱਖਾਂ ਦਾ, ਕਿਉਂਕਿ ਅਸੀਂ ਪਹਿਲਾਂ ਹੀ ਮੈਂ ਪ੍ਰਸ਼ਨ ਕਰਵਾਇਆ ਸੀ ਕਿ ਅਜਮੇਰ ਸਿੰਘ ਔਲਖ, ਆੜੇ ਤੋਂ ਅਜਮੇਰ, ਆੜੇ ਤੋਂ ਔਲਖ ਅਤੇ ਆੜੇ ਤੋਂ ਅੰਨੇ ਨਿਸ਼ਾਨ ਜੀ, ਤੁਹਾਡੇ ਯਾਦ ਹੋ ਗਿਆ ਹੋਣਾ ਅਤੇ ਪੱਕਾ ਇਹਨੂੰ ਦਿਮਾਗ ਦੇ ਵਿੱਚ ਫੁੱਟ ਬਿਠਾ ਲਓ। ਅੰਨੇ ਨਿਸ਼ਾਨ ਜੀ ਜਿਹੜੀ ਰਚਨਾ ਅਜਮੇਰ ਸਿੰਘ ਔਲਖ ਦੀ, ਅਤੇ ਵਿਸ਼ਾ ਇਹਦਾ ਵੀ 1947 ਦੀ ਜਿਹੜੀ ਭਾਰਤ ਵੰਗ ਵੰਡ ਦੀ ਦੁਖਾਂਤ ਆ ਜਿਹੜਾ ਉਹਦੇ 'ਤੇ ਆਧਾਰਿਤ ਆ। ਕਪੂਰ ਸਿੰਘ ਘੁੰਮਣ ਨੇ 1947 ਦੀ ਵੰਡ ਨੂੰ ਲੈ ਕੇ ਜਿਹੜਾ ਆਧਾਰ ਬਣਾ ਕੇ ਕਿਹੜਾ ਨਾਟਕ ਲਿਖਿਆ ਗਿਆ ਜੀ? ਜਿਉਂਦੀ ਲਾਸ, ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ, ਯਾਦ ਉਵੇਂ ਰੱਖਣਾ, ਕਪੂਰ ਸਿੰਘ ਘੁੰਮਣ। ਜਿਉਂਦੀ ਲਾਸ ਨੂੰ ਅਸੀਂ ਆਪਣੇ ਮਨ ਦੇ ਵਿੱਚ, ਸਾਨੂੰ ਪਤਾ ਹੈ ਕਿ ਜਿਉਂਦੀ ਲਾਸ ਉਸਨੂੰ ਕਿਹਾ ਜਾਂਦਾ ਹੈ ਜਿਹਦਾ ਅੰਦਰੋਂ ਖਤਮ ਹੋ ਚੁੱਕਿਆ, ਜ਼ਮੀਰ ਮਰ ਚੁੱਕੀ ਹੈ, ਜਾਂ ਕਿਸੇ ਵੀ ਢੰਗ ਨਾਲ ਆਪਣੇ ਯਾਦ ਰੱਖਣਾ, ਅਤੇ ਉਹ ਜਿਉਂਦੀ ਲਾਸ ਘੁੰਮ ਰਹੀ ਹੈ, ਅਤੇ ਉਹ ਤੋਂ ਸਾਡੇ ਯਾਦ ਆ ਜਾਵੇਗਾ ਕਿ ਕਪੂਰ ਸਿੰਘ ਘੁੰਮਣ ਦੀ ਲਿਖੀ ਹੋਈ ਹੈ। 1947 ਦੀ ਵੰਡ ਨੂੰ ਹੀ ਆਧਾਰ ਬਣਾ ਕੇ ਇਹ ਨਾਟਕ ਲਿਖਿਆ ਗਿਆ ਜੀ। ਗੁਰਸ਼ਰਨ ਸਿੰਘ ਦਾ ਨਾਟਕ ਕਰਫਿਊ ਦਾ ਵਿਸ਼ਾ ਕੀ ਹੈ? ਜਿਹੜਾ ਪੰਜਾਬ ਦੇ ਵਿੱਚ ਅੱਤਵਾਦ ਦਾ ਸਮਾਂ ਸੀਗਾ, ਗੁਰਸ਼ਰਨ ਸਿੰਘ ਦਾ ਨਾਟਕ ਕਰਫਿਊ, ਕਰਫਿਊ ਤੋਂ ਸਭ ਤੋਂ ਹੀ ਪਤਾ ਲੱਗ ਗਿਆ ਹੋਣਾ ਕਿ ਕਰਫਿਊ ਲੱਗਿਆ ਕਦੋਂ ਸੀਗਾ, ਅਤੇ ਉਹ ਅੱਤਵਾਦ ਨਾਲ ਸੰਬੰਧਿਤ ਸੀਗਾ, ਯਾਦ ਰੱਖ ਸਕਦੇ ਹੋ। ਗੁਰਸ਼ਰਨ ਸਿੰਘ ਦਾ ਨਾਟਕ ਕਰਫਿਊ, ਕਰਫਿਊ ਸ਼ਬਦ ਯਾਦ ਰੱਖਣਾ ਦਿਮਾਗ ਵਿੱਚ ਕਿ ਕਰਫਿਊ ਲੱਗਦਾ ਕਦੋਂ ਆ ਜਾਂ ਲੱਗਿਆ ਕਦੋਂ ਸੀਗਾ, ਅਤੇ ਜਦੋਂ ਇਸ ਤਰ੍ਹਾਂ ਦੇ ਹਾਲਾਤ ਹੋਣ, ਜਿਸ ਤਰੀਕੇ ਨਾਲ ਸਾਡੇ ਕੋਲ ਨਾਟਕ ਦਾ ਨਾਮ ਆ, ਪੰਜਾਬ 'ਚ ਅੱਤਵਾਦ ਦੇ ਸਮੇਂ ਦੇ ਦੌਰ ਦੇ ਵਿੱਚ ਇਹਦਾ ਵਿਸ਼ਾ ਗਾ ਜੀ, ਅਤੇ ਕਰਫਿਊ ਲੱਗਦਾ ਉਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਹੁੰਦਾ ਜਿਹੜੀਆਂ ਕਿ ਸਮਾਜਿਕ ਪੱਖ ਤੋਂ ਖਤਰਨਾਕ ਸਾਬਤ ਹੋਣ। ਚੰਡੀਗੜ੍ਹ ਪੌੜੇ ਦੀ ਜੜ੍ਹ, ਪਹਿਲਾਂ ਅਸੀਂ ਗੱਲ ਕੀਤੀ ਗੁਰਸ਼ਰਨ ਸਿੰਘ ਦੀ ਇਹ ਰਚਨਾ ਜੀ ਕਿਸ ਵਿਧੀ 'ਤੇ ਆਧਾਰਿਤ ਹੈ? ਇਹ ਪੰਜਾਬ ਦੇ ਅੱਤਵਾਦ ਦੇ ਦੌਰ 'ਤੇ ਆਧਾਰਿਤ ਹੀ ਹੈ ਚੰਡੀਗੜ੍ਹ ਹੈ ਜਿਹੜੀ। ਵੈਸੇ ਚੰਡੀਗੜ੍ਹ ਪੌੜੇ ਦੀ ਜੜ੍ਹ ਬੜਾ ਸ਼ਬਦ ਬੜਾ ਟੁਕਵਾਂਗਾ, ਅਤੇ ਅਸਲ ਦੇ ਵਿੱਚ ਅੱਜ ਤੱਕ ਚੰਡੀਗੜ੍ਹ ਪੌੜੇ ਦੀ ਜੜ੍ਹ ਬਣੀ ਹੋਈ ਹੈ, ਕਿਉਂਕਿ ਪੰਜਾਬ ਹਰਿਆਣੇ ਦੇ ਅਸੀਂ ਜਦੋਂ ਗੱਲ ਕਰਦੇ ਹਾਂ, ਅਤੇ ਜਦੋਂ ਰਾਜਧਾਨੀ ਦੀ ਗੱਲ ਕਰਦੇ ਹਾਂ, ਅਤੇ ਸਾਡੇ ਦਿਮਾਗ ਦੇ ਵਿੱਚ ਸਾਨੂੰ ਪਤਾ ਲੱਗਦਾ ਕਿ ਕਿਉਂਕਿ ਪੰਜਾਬ ਨਾਲ ਜੁੜੇ ਹੋਏ ਹਾਂ, ਅਤੇ ਇਹਨੂੰ ਕਿਸੇ ਵੀ ਤਰੀਕੇ ਨਾਲ ਤੁਸੀਂ ਯਾਦ ਰੱਖ ਸਕਦੇ ਹੋ, ਕਿਉਂਕਿ ਚੰਡੀਗੜ੍ਹ ਜਿਹੜੀ ਹੈਗੀ ਆ ਪੌੜੇ ਦੀ ਜੜ੍ਹ, ਅਤੇ ਗੁਰਸਰਨ ਸਿੰਘ ਨੇ ਇਹ ਲਿਖਿਆ ਰਚਨਾ ਉਹਨਾਂ ਦੀ ਨਾਟਕ, ਅਤੇ ਇਹ ਪੰਜਾਬ ਦੇ ਅੱਤਵਾਦ ਦੇ ਦੌਰ 'ਤੇ ਹੀ ਆਧਾਰਿਤ ਹੈ। ਦਵਿੰਦਰ ਦਮਨ ਨੇ ਪੰਜਾਬ ਸੰਕਟ ਨਾਲ ਸੰਬੰਧਿਤ ਕਿਹੜਾ ਨਾਟਕ ਲਿਖਿਆ? ਵਲ ਦੇ ਜੰਗਲ ਦੇ ਰੁੱਖ, ਵਲ ਦੇ ਜੰਗਲ ਦੇ ਰੁੱਖ, ਦਵਿੰਦਰ ਦਮਨ, ਕਿਉਂਕਿ ਅਜੋਕੇ ਨਾਟਕਾਰਾਂ ਦੇ ਵਿੱਚ ਇਹਨਾਂ ਦਾ ਨਾਮ ਆਉਂਦਾ ਜੀ। ਅਤੇ ਜਿੰਨੀਆਂ ਕਿ ਅਸੀਂ ਰਚਨਾਵਾਂ ਇਹਦੇ ਵਿੱਚ ਕੀਤੀਆਂ ਨੇ ਹੁਣ ਤੱਕ, ਤਕਰੀਬਨ ਪੰਜਾਬ ਸੰਕਟ ਨਾਲ, 1947 ਦੀ ਵੰਡ ਨਾਲ, ਪੰਜਾਬ ਦੇ ਵਿੱਚ ਅੱਤਵਾਦ ਦੇ ਦੌਰ ਨਾਲ ਸੰਬੰਧਿਤ ਵਿਸ਼ੇ ਸੀਗੇ ਇਹਨਾਂ ਦੇ।
ਅਤੇ ਦਵਿੰਦਰ ਦਮਨ ਦੀ ਗੱਲ ਕਰਦੇ ਹਾਂ ਅਸੀਂ ਤਾਂ ਜਿਹੜਾ ਉਹਨਾਂ ਦਾ ਨਾਟਕ ਸੰਬੰਧਿਤ ਕਿਹੜਾ ਨਾਟਕ ਸੀਗਾ, ਇਹ ਸੀਗਾ ਵਲ ਦੇ ਜੰਗਲ ਦੇ ਰੁੱਖ। ਕੋਸ਼ਿਸ਼ ਕਰਾਂਗੇ ਅਸੀਂ ਵੱਧ ਤੋਂ ਵੱਧ ਜਿਹੜੇ ਅੱਗੇ ਹੋਰ ਪ੍ਰਸ਼ਨ ਲੈ ਕੇ ਆ ਸਕੀਏ, ਤੁਸੀਂ ਸਾਥ ਬਣਾਈ ਰੱਖਿਓ। ਅਤੇ ਅੱਜ ਦੇ ਲਈ ਧੰਨਵਾਦ ਇੱਕ ਵਾਰ ਫਿਰ ਤੋਂ ਕਿ ਸਾਡੇ ਜਿਹੜੇ ਪਰਿਵਾਰ ਆ 1000 ਮੈਂਬਰਾਂ ਨੂੰ ਪਾਰ ਕਰ ਚੁੱਕੇ ਆ। ਕੋਸ਼ਿਸ਼ ਸਾਡੀ ਇਸੇ ਤਰੀਕੇ ਨਾਲ ਜਾਰੀ ਰਹੇਗੀ। ਅਤੇ ਜੇ ਤੁਹਾਨੂੰ ਇਹ ਸਾਡੇ ਬਣਾਉਣ ਦਾ, ਸਾਡੇ ਇਸ ਚੈਨਲ 'ਤੇ ਆਉਣ ਦਾ ਕੋਈ ਵੀ ਮਤਲਬ ਕਹਿ ਸਕਦੇ ਹਾਂ ਵੀ ਜੇ 1-2% ਵੀ ਤੁਹਾਨੂੰ ਫਾਇਦਾ ਹੋਇਆ ਇਸ ਚੈਨਲ 'ਤੇ ਆਉਣ ਦਾ, ਤਾਂ ਜ਼ਰੂਰ ਕਮੈਂਟ ਦੇ ਵਿੱਚ ਜਾਂ ਲਾਈਕ ਕਰਕੇ ਸਾਨੂੰ ਦੱਸਿਓ, ਕਮੈਂਟ ਦੇ ਵਿੱਚ ਦੱਸਿਓ ਤੁਹਾਡਾ ਆਉਣ ਦਾ, ਤੁਹਾਡਾ ਸਾਡੇ ਨਾਲ ਜੁੜਨ ਦਾ ਸਬੱਬ ਕਿਵੇਂ ਬਣਿਆ ਇਹ ਵੀ ਜ਼ਰੂਰ ਦੱਸਿਓ। ਅਤੇ ਬਾਕੀ ਅੱਜ ਅਸੀਂ ਇੱਕ ਤੁਹਾਨੂੰ ਲਿੰਕ ਦੇਵਾਂਗੇ ਡਿਸਕ੍ਰਿਪਸ਼ਨ ਦੇ ਵਿੱਚ, ਇੱਕ ਗਰੁੱਪ ਦਾ ਲਿੰਕ ਦੇ ਕੇ ਜਾਵਾਂਗੇ, ਤੁਸੀਂ ਉੱਥੋਂ ਜੁਆਇਨ ਕਰ ਸਕਦੇ ਹੋ ਤਾਂ ਜੋ ਤੁਸੀਂ ਸਾਡੇ ਹੋਰ ਨੇੜੇ ਹੋ ਸਕੋ। ਅਤੇ ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਾਂਗੇ ਤੁਹਾਡੀ ਵਧੀਆ ਤੋਂ ਵਧੀਆ ਤਰੀਕੇ ਨਾਲ ਅਸੀਂ ਤਿਆਰੀ ਕਰਵਾ ਸਕੀਏ। ਅੱਜ ਲਈ ਫਿਲਹਾਲ ਇੰਨਾ ਹੀ ਕਾਫੀ, ਮਿਲਦੇ ਰਹਾਂਗੇ ਬਿਲਕੁਲ ਜੀ ਤੁਹਾਡੀ ਕੋਸ਼ਿਸ਼ ਦੇ ਵਿੱਚ ਅਸੀਂ ਸਾਥ ਦੇਣ ਦੀ ਕੋਸ਼ਿਸ਼ ਕਰਾਂਗੇ। ਅਤੇ ਅੱਜ ਲਈ ਇੰਨਾ ਕੁ ਹੀ ਜਿਹੜੀ ਸਾਂਝ ਬਣਾਉਂਦੇ ਹਾਂ ਅਸੀਂ, ਅਤੇ ਅੱਗੇ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਜਿਹੜੀ ਅਸੀਂ ਜਾਣਕਾਰੀ ਨਾਲ ਦੀ ਨਾਲ PTET ਸੋਸ਼ਲ ਸਾਇੰਸ ਦੀ ਵੀ ਤਿਆਰੀ ਅਸੀਂ ਇਸੇ ਢੰਗ ਨਾਲ ਕਰਵਾਵਾਂਗੇ, ਤਾਂ ਜੋ ਤੁਸੀਂ ਆਪਣੇ ਜਿਹੜੇ ਵੀ ਨੇੜੇ ਜਿੰਨੇ ਵੀ ਦੋਸਤ ਮਿੱਤਰ ਰਿਸ਼ਤੇਦਾਰ ਭੈਣ ਭਰਾ ਨਿੱਕੀਆਂ ਵੱਡੀਆਂ ਕਲਾਸਾਂ ਦੇ ਵਿੱਚ ਪੜ੍ਹਦੇ ਆ ਜਾਂ ਇਮਤਿਹਾਨ ਦੇ ਰਹੇ ਨੇ, ਸਭ ਨੂੰ ਜੋੜੋ ਤਾਂ ਕਿ ਕਰ ਭਲਾ ਹੋ ਭਲਾ, ਕਿਉਂਕਿ ਇਹ ਤਾਂ ਸਾਡਾ ਸੁਭਾਅ ਹੀ ਹੈ ਅਤੇ ਕੋਸ਼ਿਸ਼ ਕਰਦੇ ਰਹਿਣੀ ਚਾਹੀਦੀ ਆ ਕਿਉਂਕਿ ਗਿਆਨ ਵੰਡਿਆ ਵੱਧ ਹੈ। ਅਤੇ ਅੱਜ ਲਈ ਫਿਲਹਾਲ ਇੰਨਾ ਹੀ ਕਾਫੀ ਹੈ ਜੀ, ਧੰਨਵਾਦ, ਰੱਬ ਰਾਖਾ।